ਵਾਸਤੇ ਪਿੱਛੇ ਨੂੰ ਉਹ ਬਟਨ ਉਹ ਜਾਨ ਹੈਲੋ ਕਿਹਦੇ ਫੋਨ ਆ ਗਈ ਤੁਹਾਨੂੰ ਸਭ ਨੇ ਪੁੱਛਿਆ ਸੀ ਕਿ ਤੁਸੀਂ ਕਦੋਂ ਨਿਊਜ਼ੀਲੈਂਡ ਆਏ ਹੋ हेलो सत श्री अकाल जी सारयां नूं चलो मनसिफ तुसीं सत श्री अकाल करो ये सत श्री अकाल जी सारयां नूं की हाल चाल सब दा होप तुसीं सारे जने वधिया ठीक ठाक होवोगे एंड असीं भी वधिया वा थोड़ा टाइम पहलों हां अज सैटरडे आ एंड सनी हुणी सब दी जॉब थी वाओ मेरे एंड मनसिफ ते करे सी साडा सैटरडे संडे डे ऑफ हुंदा है असीं तूं मैनूं कॉपी कर रिया न्यूजीलैंड अगस्त सितंबर सनी ने पहले आ जाना सीगा बट इन्हां दा एक्सीडेंट हो गया सीगा इंडिया आन तो पहले वीजा लग गया सीगा फिर उस रिकवरी थोड़ी करनी सी सट्टा सुट्टा लग गया जिद्दां लगा उद्दां ही एक्सीडेंट होया नजर लग जांदी फिर उस दिन ही फिर थोड़ी सानू सी कि सट्टा सुट्टा रिकवरी हो जाए फिर सनी सितंबर दे विच आए तुसीं भी मिड च आए सी ना हां ये सनी भी मिड सितंबर च आए सीगे बाकी ए आई सी के वर्क वीजा थे उस टाइम बिकॉज़ मैं लेके आई सी की लैब लेट सी का मेरा स्टडी दा मेरी एमबीए दे सी हां जी हां कुछ प्रॉब्लम्स हो गईयां सी हां इथे देन फिर मैं स्टडी वगैरह चेंज कर ली सी ओदे करके फिर सनी दा वर्क वीजा तो वर्क वीजे तो बाद मैनु विस्टर मैं बेचारिया नु विजिट इना दा काम कुम सब कुछ स्टार्ट हो गया सीगा फिर मेरी स्टडी चेंज करन दे नाल ही सनी नु विजिटर वीजा आ गया सीगा फिर विस्टर विजे ने बहुत काम करा फिर तुसीं समझ ही सकदे विजिटर वीजा ਕਿੱਦਾਂ ਦਾ ਹੁੰਦਾ ਤੇ ਕੀ ਕੰਮ ਬੰਦਾ ਕਰ ਸਕਦਾ ਸੋ ਲਾਈਫ ਨੇ ਇਹੀ ਬਹੁਤ ਸਟਰਗਲ ਕੀਤਾ ਇੱਥੇ ਆ ਕੇ ਹਾਂਜੀ ਬਹੁਤ ਹਾਰਡ ਵਰਕ ਕੀਤਾ ਬਹੁਤ ਹਾਰਡ ਹਾਂਜੀ ਪੁੱਤ ਤਕਰੀਬਨ ਜ਼ਿਆਦਾਤਰ ਸਾਰੇ ਹੀ ਕਰਦੇ ਆ ਹਾਰਡ ਵਰਕ ਸਾਰੇ ਹੀ ਕਰਦੇ ਆ ਤੁਸੀਂ ਇਕੱਲੇ ਹਾਂ ਪੁੱਤ ਕੀ ਕਰਦੇ ਆ ਚੱਲੀਏ ਉਹ ਟਰਾਲੀ ਮੰਗਦੀ ਕਹਿੰਦੀ ਟਰਾਲੀ ਦੇ ਵਿੱਚ ਟਰਾਲੀ ਜੋ ਗ੍ਰੋਸਰੀ ਕਰਾਂਗੇ ਨਾ ਪੁੱਤ ਉਦੋਂ ਭਾਵਾਂਗੇ ਟਰਾਲੀ ਚ ਆ ਜਾ ਬਾਜੀ ਚੱਲ ਉਸਤਾਦ ਆ ਜਾ फिर बाद च पैगन सेव आवांगे इन्हां ने पता की कर देना वा इन्हां ने विचों बंद कर देना वा मॉल ਮੋਲ ਹਾਂ ਇੱਕ ਵਾਰ ਮੇਰਾ ਤੇ ਮੇਰੇ ਨਾਲ ਤੇ ਤਲਵੀਰ ਨੂੰ ਕੌਣ ਸੀ ਮੇਰੇ ਨਾਲ ਹਾਂ ਕਰ ਦਿੰਦੇ ਆਪਾਂ ਇਕੱਠੇ ਹੀ ਹਾਂ ਕੌਣ ਸੀ ਉਹ ਹਾਂ ਹਾਂ ਸਾਡਾ ਗੇਮ ਪੈ ਗਈ ਅਸੀਂ ਬਾਹਰ ਲਾਈ ਪਾਰਟੀ ਬੜਾ ਤੁਰ ਕੇ ਸਾਨੂੰ ਆਣਾ ਪਿਆ ਸੀਗਾ ਸਿਫਤ ਨਹੀਂ ਤਾਂ ਉਧਰ ਵੀ ਮਨ ਸਿਫਤ ਕਰਦੇ ਪਾਪਾ ਨੂੰ ਚਾਚੂ ਨੂੰ ਮੰਮਾ ਨੂੰ ਸਿਫਤ ਹਾਂ ਯਾਨੀ ਤਾਊ ਨੂੰ ਸਿਫਤ ਸਾਰੀ ਦਿਹਾੜੀ ਮੇਰੇ ਨਾਲ ਖੇਡਦਾ ਰਹਿੰਦਾ ਤਾਊ ਤਾਊ ਨਹੀਂ ਮਾਣੋ ਕਿਉਂ ਵਿਖਾਉਂਦੇ ਆ ਓਹੀ ਕੀ ਉੱਟੇ ਨਹੀਂ ਪੈਣਾ टाइम नहीं खराब करना टाइम अपने को।
ਮਾੜੇ ਸ਼ੂਜ਼ ਨੂੰ ਰੇਟ ਦੇ ਕਹੀ ਕਿਹਾ ਮਾੜੇ ਚਲਾ ਪੁੱਤ ਚਲ ਮੇਰਾ ਸੋਹਣਾ ਬੱਚਾ ਚਲੋ ਤੁਰੋ ਬਾਹਰ ਇੱਥੇ ਸਟੋਰੀ ਬਣ ਰਹੀ ਆ ਚਿੱਤੂ ਆਵੇ ਮੰਮਾ ਕਮ ਹੇਅਰ मैडम किधर चले हुण तुसी शॉपिंग करन ताडे वास्ते मॉल खुला रहिंदा है ओवे ओ 24 घंटे फोन ते सर्विस देंदा रहिंदा वीर हुणी बहुत बिजी रहिंदे फोन दे उत्ते सिर्फ ते सिर्फ ते ते तेरे ते सिर्फ ते आ कदे पता ही नहीं लगता ये तो सिर्फ तो थोड़ी सी बड़ी होगी पता नहीं करते मेरे कपड़े जोड़ के मंसीर से करा देते मेरे टॉप सिर्फ तो चाह ना बट सोनी है लाला मनदीप लैना भावे तू कुछ ना बट टाइम बहुत वेस्ट कर देना किफ्त आया पुत मैं इतों भी देखना दस फटाफट लगी चलो शिफ्ट शिफ्ट जाना मम्मा तो चल पुत्तू बस इन्नी गड्डी चला के किथे जाना ही हो जाने हुण इत्थे नहीं खेड़ा छड़ना जाना की आ मैनू ते हुण कोई नहीं लगा वो कुछ खास नहीं आ गन वैसे शिफ्ट को हैगी आ बबल्स गन ये हैगी देखो वड्डी गन ए ते पुत्त घरे काफी पे शिफ्ट पानी है ना मैड दे चला जाओ हम खा लिए कुछ बस मनसिप तो फिनिश ओके बाय बाय थैंक यू बाय चला जाना जान नहीं छड़ती यार मन की कई बार गुड बच्चा बन जाता है की खाइए दसो ए भी हैगा जी अपना केड़ा बेला बर्गर ए की है नहीं बेला है की है हैं बैटर ओए सॉरी अन्नी अन्नी इतो पहचाने जांदे मैंने वो एक दी घंटे बैटर ओके सॉरी ब्लैक बच्चे सो सॉरी इधर भी है वैसे अपने बैठन किथे भी जा सकते हैं आप जिथे जाना चलो जम जा
ਜਿੱਦਾਂ ਤੁਸੀਂ ਕਹਿੰਦੇ ਦੱਸੋ ਨਹੀਂ ਭੁੱਖ ਲੱਗੀ ਹੁਣ ਅਸੀਂ ਘਰੋਂ ਆਏ ਗਰੋਸਰੀ ਕਰਨ ਅਸੀਂ ਆਏ ਆ ਕਿ ਪੱਖੇ ਲੈਣ ਨਹੀਂ ਹੁਣ ਭੁੱਖ ਲੱਗੀ ਹੁਣ ਸਾਨੂੰ ਇੱਥੇ ਕੋਈ ਚੀਜ਼ ਪਸੰਦ ਨਹੀਂ ਆਈ ਸੋ ਅਸੀਂ ਜਾ ਰਹੇ ਆ ਮੈਂ ਕਿਹਾ ਮੈਂ ਵਾਪਸ ਨਹੀਂ ਰਹਿਣਾ ਇਹ ਮੈਨੂੰ ਕਹਿੰਦੇ ਹੁੰਦੇ ਨਹੀਂ ਨਹੀਂ ਜੇ ਤੂੰ ਆਈ ਆ ਤੂੰ ਰਹਿ ਫਿਰ ਕੇ ਹੌਲੀ ਹੌਲੀ ਦਿਲ ਲੱਗ ਜੂਗਾ ਅਤੇ ਮੈਨੂੰ ਇਹ ਸੀਗਾ ਕਿ ਮੈਂ ਕਦੀ ਇਕੱਲੀ ਕਿਤੇ ਰਹੀ ਨਹੀਂ ਸੀ ਜਿੱਦਾਂ ਨਾ ਵਿਆਹ ਤੋਂ ਪਹਿਲੇ ਰਹਿੰਦੀ ਹੁੰਦੀ ਸੀ ਘਰੇ ਹੀ ਰਹਿਣਾ ਮੰਮੀ ਤੋਂ ਬਿਨਾਂ ਵੀ ਨਹੀਂ ਰਹਿੰਦੀ ਸੀਗੀ ਜੇ ਇੱਥੇ ਸੀ ਇੱਥੇ ਵੀ ਨਾਲ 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 ਮੈਂ ਕਦੀ ਇੱਕ ਵਾਰੀ ਮੈਂ ਹੋਸਟਲ ਵੀ ਪੈ ਗਈ ਸੀਗੀ ਉੱਥੇ ਇੰਡੀਆ ਵੀ ਸਟੱਡੀ ਲਈ ਉਹ ਵੀ ਮੈਂ ਛੱਡ ਕੇ ਆ ਗਈ ਸੀਗੀ ਬੀ ਐਡ ਉਦੋਂ ਵੀ ਮੈਂ ਛੱਡ ਕੇ ਆ ਗਈ ਸੀਗੀ ਮੈਂ ਘਰ ਤੋਂ ਬਾਹਰ ਨਹੀਂ ਮੈਂ ਜਿਹਨੂੰ ਕਹਿੰਦੇ ਹੁੰਦੇ ਘਰ ਦੀ ਚੂਹੀ ਮੈਂ ਉਹ ਸੀ ਪਰ ਫਿਰ ਮੈਂ ਕਿਹਾ ਸੀ ਵੀ ਇੱਕ ਮੰਥ ਦੇ ਇੱਕ ਮੰਥ ਤੱਕ ਵੇਟ ਕਰ ਲਾ ਫਿਰ ਸਾਨੂੰ ਹਾਂ ਇਹ ਕਹਿੰਦੇ ਇੱਕ ਮੰਥ ਦੇ ਦੇ ਜੇ ਇੱਕ ਮੰਥ ਤੱਕ ਮੇਰਾ ਵੀਜ਼ਾ ਨਾ ਲੱਗਾ ਫਿਰ ਕੋਈ ਨਾ ਤੂੰ ਵਾਪਸ ਆ ਜਾਈ ਬਟ ਚਲੋ ਬਾਬਾ ਜੀ ਨੇ ਕਹਿੰਦੇ ਹੁੰਦੇ ਨਾ ਕਿ ਫਿਊਚਰ ਬਾਬਾ ਜੀ ਨੇ ਲਿਖਿਆ ਹੁੰਦਾ ਜੋ ਪਤਾ ਨਹੀਂ ਹੁੰਦਾ ਕੀ ਹੋਣਾ ਸਾਡੀ ਕਿਸਮਤ ਇੱਥੇ ਸੀ ਅੱਜ ਇਹ ਮੈਨੂੰ ਕਹਿੰਦੀ ਬਸ 4 ਦਿਨ ਰਹਿ ਗਏ ਜੇ ਨਾ ਵੀਜ਼ਾ ਆਇਆ ਤੇ ਮੈਂ ਵਾਪਸ ਆ ਜਾਣਾ ਬਸ 4 ਦਿਨ ਸੀ ਜਿਨ੍ਹਾਂ ਦੇ ਸੱਚ ਮੈਂ ਨਾਲ ਰਹਿੰਦੀ ਹੁੰਦੀ ਸੀ ਦੀਦੀ ਹੁਣੀ ਉਹਨਾਂ ਨੇ ਮੈਨੂੰ ਬੜੀ ਸਪੋਰਟ ਕੀਤੀ ਸੀਗੀ ਉਹ ਵੀ ਮੈਨੂੰ ਕਹਿੰਦੇ ਸੀ ਕਿ ਤੂੰ ਸਿਰਫ ਮਨਦੀਪ ਸਾਨੂੰ ਇਹੀ ਟਾਈਮ ਦੇ ਦੇ ਜੇ ਭਾਜੀ ਦਾ ਨਾ ਵੀਜ਼ਾ ਲੱਗਿਆ ਅਸੀਂ ਤੁਹਾਡੀ ਟਿਕਟ ਕਰਾ ਦਾਂਗੇ ਮੈਂ ਰੋਂਦੀ ਹੁੰਦੀ ਸੀ ਮੇਰੀ ਟਿਕਟ ਕਰਾ ਕੇ ਦਿਓ ਮੈਨੂੰ ਇੱਥੇ ਕੁਛ ਪਤਾ ਨਹੀਂ ਆ ਫਿਰ ਉਹ ਵੀ ਉਹਨਾਂ ਨੇ ਵੀ ਨਹੀਂ ਮੈਨੂੰ ਮੇਰਾ ਕਾਫੀ ਮੇਰਾ ਸਾਥ ਦਿੱਤਾ ਸੀਗਾ ਬਟ ਫਿਰ ਚਲੋ ਬਾਬਾ ਜੀ ਦੀ ਮਿਹਰ ਨਾਲ ਫਿਰ ਸਨੀ ਦਾ ਵੀਜ਼ਾ ਲੱਗ ਗਿਆ ਸੀਗਾ ਤੇ ਫਿਰ ਫਿਰ ਸਨੀ ਦਾ ਬਟ ਐਕਸੀਡੈਂਟ ਹੋਣ ਕਰਕੇ ਚਲੋ ਥੋੜਾ ਕੰਮ ਡਿਲੇ ਹੋ ਗਿਆ ਸੀ ਬਟ ਇਹਨਾਂ ਸੀ ਕਿ ਵੀਜ਼ਾ ਆ ਗਿਆ ਸੀਗਾ ਬਟ ਫਿਰ ਮੈਂ ਫਿਰ ਹਾਂ ਸੋਰੀ ਜਿਹੜਾ ਕਾਰਨ ਸੀ ਸਟੱਡੀ ਛੱਡਣ ਦਾ ਉਹ ਇਹ ਸੀ ਕਿ ਮੈਂ ਕਾਲਜ ਨਹੀਂ ਗਈ ਸੀਗੀ ਉਹਨਾਂ ਦਿਨਾਂ 'ਚ ਮੈਂ ਕਾਲਜ ਜਾਂਦੀ ਨਹੀਂ ਹੁੰਦੀ ਸੀਗੀ ਅਤੇ ਮੇਰੀਆਂ ਜਿਵੇਂ ਅਸਾਈਨਮੈਂਟ ਸੀਗੀਆਂ ਸਾਰਾ ਕੁਛ ਮੇਰੇ ਐਗਜ਼ਾਮ ਸੀਗੇ ਮੈਂ ਸਾਰਾ ਕੁਛ ਮਿਸ ਕਰਦਾ ਸੀਗਾ ਕਾਲਜ ਦਾ ਅਤੇ ਜਦੋਂ ਫਿਰ ਸਨੀ ਆ ਗਏ ਫਿਰ ਮੈਂ ਦੁਬਾਰਾ ਕਾਲਜ ਦੇ ਵਿੱਚ ਗਈ ਅਤੇ ਮੈਨੂੰ ਇੱਕ ਐਗਜ਼ਾਮ ਦੇ ਪਿੱਛੇ ਉਹ ਕਹਿੰਦੇ ਸੀਗੇ ਕਿ ਤੈਨੂੰ 2000 ਭਰਨਾ ਪੈਣਾ ਵਾ ਮੈਂ ਮੇਰੇ ਖਿਆਲ 'ਚ 4 ਹੀ ਨਹੀਂ ਦਿੱਤੇ ਸੀਗੇ ਤੇ ਮੇਰਾ 2, 4, 6 ਕਿੰਨਾ ਹੋ ਗਿਆ ਮੇਰਾ ਫਿਰ $8,000 ਸੀਗਾ ਜੋ ਮੈਨੂੰ ਫਾਈਨ ਹੀ ਪੇ ਕਰਨਾ ਪੈਣਾ ਸੀਗਾ ਬਾਕੀ ਮੇਰਾ ਕਾਲਜ 'ਚ ਦਿਲ ਵੀ ਨਹੀਂ ਲੱਗਦਾ ਸੀ ਨਾ ਮੈਂ ਕਾਲਜ ਗਈ ਸੀ ਮੇਰਾ ਕੋਈ ਫਰੈਂਡ ਵੀ ਨਹੀਂ ਬਣਿਆ ਸੀਗਾ ਕਿਉਂਕਿ ਟਾਈਮਿੰਗ ਵੀ ਥੋੜ੍ਹੀ ਉੱਧਰ ਦੀ ਖਰਾਬ ਹੁੰਦੀ ਸੀ ਮੇਰੀ ਕਈ ਕਲਾਸ ਹੁੰਦੀਆਂ ਸੀ ਸ਼ਾਮ ਹਾਂ ਈਵਨਿੰਗ ਸੀਗੀਆਂ ਅਤੇ ਮੇਰਾ ਜਿਵੇਂ ਤੋਂ ਗੱਡੀ ਨਹੀਂ ਸੀਗੀ ਸਟੇਸ਼ਨ ਤੋਂ ਮੈਨੂੰ ਬਹੁਤ ਤੁਰ ਕੇ ਆਉਣਾ ਪੈਂਦਾ ਹੁੰਦਾ ਸੀ ਰਾਤ ਦੇ ਟਾਈਮ ਅਤੇ ਫਿਰ ਮੈਨੂੰ ਹਾਰਟ ਬਹੁਤ ਲੱਗਦਾ ਹੁੰਦਾ ਸੀ ਰਾਤ ਨੂੰ 9 ਵਜੇ ਮੇਰੇ ਘਰੇ ਆਉਣਾ ਮੇਰੀ 8:30 ਵਜੇ ਕਲਾਸ ਫਿਨਿਸ਼ ਹੁੰਦੀ ਹੁੰਦੀ ਸੀਗੀ ਫਿਰ ਮੈਨੂੰ ਲੱਗਾ ਮੈਂ ਉਹ ਕਾਲਜ ਹੀ ਨਹੀਂ ਜਾਣਾ ਫਿਰ ਮੈਂ ਐਕਚੁਅਲ 'ਚ ਮੈਂ ਲੈਵਲ 8 ਦੀ ਸਟੱਡੀ ਸੀ ਫਿਰ ਮੈਂ ਕਾਲਜ ਹਾਂਜੀ ਹਾਂ ਫਿਰ ਮੈਂ ਕਾਲਜ ਚੇਂਜ ਕਰ ਲਿਆ ਸੀਗਾ ਫਿਰ ਮੈਂ ਇੱਥੇ ਸਿਟੀ 'ਚ ਲੈ ਲਿਆ ਸੀ ਉਹ ਸਿਟੀ ਤੋਂ ਬਾਹਰ ਸੀਗਾ ਕਾਲਜ ਅਤੇ ਫਿਰ ਮੈਂ ਉਹ ਆਉਣ ਜਾਣ ਦੇ ਵੀ ਕਾਫੀ ਟਾਈਮ ਲੱਗਦਾ ਹਾਂ ਉੱਧਰ ਆਉਣ ਜਾਣ ਦਾ ਵੀ ਬੜਾ ਟਾਈਮ ਖਰਾਬ ਸੀ ਦੋ ਟ੍ਰੇਨਾਂ ਮੈਨੂੰ ਚੇਂਜ ਕਰਨੀਆਂ ਪੈਂਦੀਆਂ ਸੀਗੀਆਂ ਟ੍ਰੇਨਸ
ਤੇ ਫਿਰ ਮੈਂ ਇੱਥੇ ਕਾਲਜ ਲੈ ਲਿਆ ਸੀਗਾ ਫਿਰ ਮੈਂ ਬਟ ਆਪਣੀ ਸਟੱਡੀ ਲੈਵਲ 7 ਚ ਆ ਗਈ ਸੀ ਔਰ ਲੈਵਲ 7 ਦੇ ਵਿੱਚ ਸਪਾਊਸ ਨੂੰ ਅੱਜ ਸੰਧਵਾ ਦਾ ਵਿਜ਼ਿਟਰ ਹੀ ਵੀਜ਼ਾ ਮਿਲਦਾ ਹੈ ਉਹ ਬਸ ਲੈਵਲ 8 ਦੇ ਵਿੱਚ ਹੁੰਦਾ ਹੈ ਕਿ ਜੇ ਸਾਡਾ ਸਪਾਊਸ ਆ ਤੇ ਪਾਰਟਨਰ ਆ ਉਹਨੂੰ ਮਿਲਦਾ ਹੈ ਵਰਕ ਵੀਜ਼ਾ ਦੈਨ ਫਿਰ ਸਣੀ ਨੂੰ ਫਿਰ ਇਹਨਾਂ ਦਾ ਵਿਜ਼ਿਟਰ ਹੋ ਗਿਆ ਸੀਗਾ ਵੀਜ਼ਾ ਪਰ ਲੈਵਲ 8 ਮਿਲਿਆ ਨਹੀਂ ਸੀ ਬਾਅਦ ਚ ਨਾ ਮੈਂ ਨਹੀਂ ਲਿਆ ਹੀ ਨਹੀਂ ਸੀ ਫਿਰ ਮੈਨੂੰ ਸੀ ਕਿ ਕਿਉਂ ਮੈਂ ਲੈਣਾ ਮੈਂ ਫਿਰ ਡਾਊਨ ਲੈ ਲਿਆ ਸੀ ਕਿਉਂਕਿ ਫਿਰ ਉਹ ਐਕਸਪੈਂਸਿਵ ਬਹੁਤ ਪੈਂਦਾ ਸੀ ਜਿਹੜਾ ਮੈਂ ਇੰਡੀਆ ਤੋਂ ਸਾਰਾ ਪੈਸਾ ਲਾ ਕੇ ਆਈ ਸੀ ਜਿੰਨਾ 22 23 ਲੱਖ ਉਹ ਸਾਰਾ ਕੁਝ ਸੀਗਾ ਇੱਕ ਸਾਹ ਦਾ ਸੁੱਟ ਪਿਆ ਹਾਂ ਤੇ ਫਿਰ ਕਿਉਂਕਿ ਫਿਰ ਜਿਹੜੀ ਮੇਰਾ ਫਿਰ ਜਿਹੜਾ ਮੈਂ ਕਾਲਜ ਦੁਬਾਰਾ ਲਿਆ ਸੀ ਇਹਦੀ ਫੀਸ ਚੀਪ ਸੀਗੀ ਇਹ ਮੈਨੂੰ 5000 ਚ ਨਵੀਂ ਸਟੱਡੀ ਮਿਲ ਗਈ ਸੀਗੀ ਤੇ ਮੈਂ ਕਿਹਾ ਮੈਂ 8000 ਦੇ ਕੇ ਉੱਥੇ ਹੀ ਮੈਂ ਨਹੀਂ ਕੰਟੀਨਿਊ ਕਰਨਾ ਮੈਨੂੰ ਇਹ ਚੀਪ ਆਪਸ਼ਨ ਲੱਗੀ ਤੇ ਅਸੀਂ ਇੰਡੀਆ ਤੋਂ ਕੋਈ ਪੈਸਾ ਨਹੀਂ ਮੰਗਾਇਆ ਸੀ ਬਟ ਆਪਣਾ ਸੀ ਜੋ ਹੀ ਕੀਤਾ ਸੀ ਕੰਮ ਥੋੜਾ ਬਹੁਤਾ ਫਿਰ ਉਹਦੀ ਸੇਵਿੰਗ ਸੀ ਸਾਨੂੰ ਇਹ ਜੋ ਵੀ ਕਰੀਏ ਇੰਡੀਆ ਤੋਂ ਕੁਝ ਨਹੀਂ ਨਾ ਵੀ ਅਸੀਂ ਤੇ ਫਿਰ ਅਸੀਂ ਕਾਲਜ ਉਹਦੇ ਵਿੱਚ ਸਟੱਡੀ ਮੈਂ ਫਿਰ ਇੱਥੇ ਲੈ ਲਈ ਸੀ ਬਟ ਮੇਰੀ ਇੰਨੀ ਮਾੜੀ ਕਿਸਮਤ ਮੇਰੀ ਉਹ ਕਾਲਜ ਵੀ ਬੰਦ ਹੋ ਗਿਆ ਸੀ ਮੇਰੀ ਡਿਗਰੀ ਉਹ ਕਾਲਜ ਨੇ ਵੀ ਕਾਫੀ ਟੈਨਸ਼ਨਾਂ ਦਿੱਤੀਆਂ ਉਹ ਕਾਲਜ ਚ ਵੀ ਪਰ ਉਹ ਇੰਡੀਆ ਵੀ ਬਹੁਤ ਕਾਫੀ ਜਾਣੇ ਗਏ ਕੁਝ ਹਾਂ ਫੇਕ ਆਈਲੈਟਸ ਦਾ ਇਸ਼ੂ ਹੋ ਗਿਆ ਸੀ ਉਦੋਂ ਕੁਝ ਆਈਲੈਟਸ ਦਾ ਫੰਡ ਦਾ ਵੀ ਕਾਫੀ ਇਸ਼ੂ ਹੋਇਆ ਸੀ ਜਿਨ੍ਹਾਂ ਨੇ ਫੰਡਿੰਗ ਦਾ ਕਿਸੇ ਕੰਪਲੀਟ ਕਰਤੀ ਵੀ ਫੰਡਿੰਗ ਉਹ ਫਿਰ ਕੁਝ ਇਦਾਂ ਦੇ ਇਸ਼ੂ ਹੋਏ ਸੀਗੇ ਕਿ ਉਹ ਕਾਲਜ ਹੀ ਬੰਦ ਹੋ ਗਿਆ ਦੈਨ ਮੇਰੀ ਬਟ ਇੰਨਾ ਮੇਰੀ ਸ਼ੁਕਰ ਸੀਗਾ ਕਿ ਜਿੱਦਾਂ ਮੈਂ ਫਿਰ ਸਾਨੂੰ ਦੂਜੇ ਕਾਲਜ 'ਚ ਟ੍ਰਾਂਸਫਰ ਕਰਨਾ ਪਿਆ ਟੈਸਟ ਵਗੈਰਾ ਸਾਡੇ ਪ੍ਰੋਪਰ ਹੋਏ ਸੀ ਬਟ ਇੰਨਾ ਸ਼ੁਕਰ ਸੀ ਕਿ ਮੇਰੀ ਸਟੱਡੀ ਸ਼ੁਰੂ ਤੋਂ ਸਟਾਰਟ ਨਹੀਂ ਹੋਈ ਉੱਥੇ ਜਿੰਨੀ ਰਹਿੰਦੀ ਸੀ ਜਿੱਦਾਂ ਇੱਕ ਦੋ ਸਮੈਸਟਰ ਹੀ ਰਹਿੰਦਾ ਸੀਗਾ ਦੈਨ ਸਾਡੀ ਉੱਥੋਂ ਕੰਟੀਨਿਊ ਦੂਸਰੇ ਈਡਨਸ ਕਾਲਜ ਸੀਗਾ ਸਿਟੀ ਦੇ ਵਿੱਚ ਦੈਨ ਫਾਈਨਲੀ ਮੈਂ ਉੱਥੇ ਆਪਣੀ ਡਿਗਰੀ ਪ੍ਰਾਪਤ ਕੀਤੀ ਸੰਧੂਣੀ ਚਲੋ ਵਿਜ਼ਿਟਰ ਸੀਗੇ ਫਿਰ ਉਸ ਤੋਂ ਬਾਅਦ ਮੇਰਾ ਜੌਬ ਸਰਚ ਜਿੱਦਣ ਆਇਆ ਹਨਾ ਫਿਰ ਸਟੱਡੀ ਹੁੰਦਾ ਫਿਰ ਫਾਈਨਲੀ ਫਿਰ ਇਹ ਵਰਕ ਵੀਜ਼ਾ ਤੇ ਆ ਗਏ ਦੈਨ ਮੇਰਾ ਵੀ ਓਪਨ ਫਿਰ ਮੈਂ ਥੋੜੇ ਟਾਈਮ ਸਾਰੀ ਅਗਲੀਆਂ ਡਿਟੇਲਸ ਅਸੀਂ ਕੀ ਕੰਮ ਕੀਤਾ ਸਾਰਾ ਕੁਝ ਉਹ ਤੁਹਾਨੂੰ ਹੌਲੀ ਹੌਲੀ ਅਸੀਂ ਆਉਣ ਵਾਲੇ ਵਲੌਗਸ ਦੇ ਵਿੱਚ ਦਵਾਂਗੇ ਐਂਡ ਇਹ ਵੀ ਸਾਰੇ ਹਮ ਪੁੱਛਦੇ ਆ ਲਵ ਮੈਰਿਜ ਅਰੇਂਜ ਮੈਰਿਜ ਸਾਰਾ ਕੁਝ ਦੱਸਾਂਗੇ ਬਟ ਟਾਈਮ ਜਦੋਂ ਜਿੱਦਾਂ ਸਾਨੂੰ ਟਾਈਮ ਮਿਲੂਗਾ ਅੱਜ ਵੀ ਅਸੀਂ ਠੰਡ 'ਚ ਖੜੇ ਹਾਂ ਤੇ ਵਲੌਗ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਅਸੀਂ ਤੁਹਾਨੂੰ ਬਾਕੀ ਸਾਰੀਆਂ ਜੋ ਬਟ ਅਸੀਂ ਵੀ ਕੋਸ਼ਿਸ਼ ਕਰਾਂਗੇ ਅਸੀਂ ਵਧੀਆ ਵਧੀਆ ਵਲੌਗ ਬਣਾਉਣ ਦੀ ਬਟ ਟਾਈਮ ਦੀ ਸਾਨੂੰ ਬਹੁਤ ਇਸ਼ੂ ਆ ਰਹਾ ਹੀ ਇੰਨੇ ਕੋਈ ਬੈਸਟ ਵਲੌਗਰ ਤਾਂ ਹੈ ਨਹੀਂ ਕਿ ਬਟ ਹੌਲੀ ਹੌਲੀ ਸਟਾਰਟਿੰਗ ਹੈ ਜਸਟ ਸਾਡੀ ਬਾਕੀ ਤੁਸੀਂ ਸਪੋਰਟ ਕਰਦੇ ਰਹੋ ਦੈਨ ਅਸੀਂ ਦੇਖਦੇ ਹਾਂ ਕਿੰਨਾ ਕੁ ਅਸੀਂ ਬਣਾ ਸਕਦੇ ਹਾਂ ਚਲੋ ਆਪਣੇ ਵੱਲੋਂ ਸਾਡੇ ਐਫਰਟ ਹੋਏਗੇ ਵਧੀਆ ਕਰਾਂਗੇ ਤੇ ਬਾਕੀ ਤੁਹਾਨੂੰ ਸਾਰੀਆਂ ਡਿਟੇਲਸ ਆਉਣ ਵਾਲੇ ਵਲੌਗਸ ਦੇ ਵਿੱਚ ਮਿਲੂਗੇ ਹੁਣ ਅਸੀਂ ਜਾ ਰਹੇ ਹਾਂ ਸਾਨੂੰ ਭੁੱਖ ਲੱਗੀ ਸਾਰਿਆਂ ਨੂੰ ਸਾਨੂੰ ਇੱਥੇ ਕੁਝ ਵਧੀਆ ਨਹੀਂ ਲੱਗਾ ਖਾਣ ਨੂੰ ਦੈਨ ਰੈਸਟੋਰੈਂਟ ਜਾ ਰਹੇ ਹਾਂ ਉੱਥੇ ਸਾਨੂੰ ਲੱਗਾ ਸੀ ਕਿ ਮਾਹੌਲ ਨਹੀਂ ਹੋਏਗਾ ਬਹਿ ਕੇ ਗੱਲਾਂ ਕਰਨ ਦਾ ਦੈਨ ਅਸੀਂ ਪਾਰਕਿੰਗ 'ਚ ਖੜ ਕੇ ਕਿਉਂਕਿ ਸਾਊਂਡ ਚੱਲਦਾ ਸੀ ਨਾ ਉੱਧਰ ਵੀ ਅਸੀਂ ਬੈਠੇ ਸੀ ਔਰ ਉੱਥੇ ਪਿੱਛੇ ਸਾਊਂਡ ਚੱਲਦਾ ਸੀ ਔਰ ਸਾਨੂੰ ਕਾਪੀਰਾਈਟ ਦਾ ਇਸ਼ੂ ਬਹੁਤ ਆ ਜਾਂਦਾ ਸੀਗਾ ਦੈਨ ਇਸ ਕਰਕੇ ਅਸੀਂ ਬਾਹਰ ਖੜੇ ਹਾਂ ਤੇ ਹੁਣ ਅਸੀਂ ਰੈਸਟੋਰੈਂਟ 'ਚ ਚੱਲਦੇ ਹਾਂ ਚਲੋ ਆ ਜਾਓ ਗਾਈਜ਼ ਰੈਸਟੋਰੈਂਟ 'ਚ ਮਿਲਦੇ ਹਾਂ ਸਮਝੀ ਜੀ ਉਹ ਚਲਾਉਣੀ ਉਹਦਾ ਤੋਂ ਗੱਡੀ ਆ ਤੇ ਪਾ ਕੇ ਤੂੰ ਹੀਲ ਆਈ ਹੈ ਨਹੀਂ ਸੌਰੀ ਮੈਂ ਹੀਲ ਪਾ ਕੇ ਕਦੀ ਨਹੀਂ ਗੱਡੀ ਚਲਾਈ ਅੱਜ ਤੱਕ ਜਾਨ ਮੈਂਗਲੋਸੀ ਜੀ ਪਾਣੀ ਕੌਣ ਪੀਂਦਾ ਵਾ ਮੈਂਗਲੋਸੀ ਨਾ ਜਾਨ ਪਾਣੀ ਕੌਣ ਪੀਂਦਾ ਸਾਡੀ ਜਾਨ ਅੱਛਾ ਅੱਛਾ ਖੁੱਲੀ ਰਹਿ ਗਈ ਬੋਟਲ ਓਕੇ ਇਹ ਬਹੁਤ ਸਿਆਣਾ ਜਾਨ ਬਸ ਜਾਨ ਪਾਣੀ ਕੌਣ ਪੀਂਦਾ ਮੈਂਗਲੋਸੀ ਜੀ ਉੱਤੋਂ ਦੇ ਵਿੱਚ ਕਿਹੜੀਆਂ ਮਿਰਚਾਂ ਪਾਤੀਆਂ ਮੈਂਗਲੋਸੀ ਜੀ ਉਹਨੇ ਮਿਰਚਾਂ ਪਾਤੀਆਂ ਮਿਰਚਾਂ ਪਾਤੀਆਂ ਨਹੀਂ ਮੈਂਗਲੋਸੀ ਜੀ ਆਉਂਦਾ ਭੁੱਖਾ ਬੱਚਾ ਮੰਮਾ ਨੇ ਹੱਥਾਂ ਨੇ ਖਾਣੀ ਹੈ ਰੋਟੀ ਰੋਟੀ ਤੇ ਵੈਸੇ ਚੱਲ ਹੱਥਾਂ ਨਹੀਂ ਖਾਣੀ ਹੈ ਸੱਚੀ ਸੁੱਚੀ ਖਾਈ ਕੇ ਚਾਚੂ ਕੋ ਫਿਰ ਜਾਵਾਂ ਦਾਦੀ ਕੋ ਓਕੇ ਬਾਈ ਫਿਰ ਚੱਲ ਗਿਆ ਫਿਰ ਚਾਚੂ ਬੋਲੇ ਦਾਦੀ ਆਲੋ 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 ਸਾਰੇ ਦੇ ਤੇ ਦੇਖ ਲੈ ਉਹਨੂੰ ਡਰਾਵਾ ਦੇ ਦੇ ਮੈਂ ਉਹ ਚਲ ਗਈ ਗੰਦੀ ਓਕੇ ਜੰਮੀ ਆ ਮੈਂ ਵੀ ਮੁੱਕਰ ਬੋਟਲ ਕੱਢ ਲਾਂਗੇ ਉਹ ਮਨਸੀਤ ਦੇ ਗਰਮ ਦੁੱਧ ਵਾਲੀ ਸੀਗੀ ਚਾਬੀ ਕਿਹਦੀ ਹੱਥ ਚਾਹੀ ਜਿਹਨੇ ਗੱਡੀ ਚਾਹੀ ਉਹਨੂੰ ਦਿਮਾਗ ਪੱਲੇ ਸੀ ਚਾਬੀ ਤਾਂ ਚੱਲ ਠੀਕ ਆ ਮੇਰੇ ਕੋਲ ਸੀ ਗੱਡੀਆਂ ਦੇ ਥੱਲੇ ਵੜ ਕੇ ਵੇਖੋ
ਨਹੀਂ ਨਹੀਂ ਲੱਗੀ ਆਪਣੀ ਪਾਰਕਿੰਗ ਦੀ ਗੱਡੀ ਲੱਗੀ ਆ ਵੇਖ ਲੱਗੀਆਂ ਗੱਡੀਆਂ ਨਾਵੇਂ ਹੋਣ ਲੱਗ ਗਈਆਂ ਉਹਨਾਂ ਦੀ ਲੜਾਈ ਹੋ ਗਈ ਇਹਨਾਂ ਨਾਲ ਤਾਂ ਕੀਤਾ ਪਾਰਟੀ ਪੂਟੀ ਸੇਵ ਤੇ ਕਹਿੰਦਾ ਨੋ ਲੱਗਦਾ ਇਦਾਂ ਸੇਵ ਤੇ ਨਹੀਂ ਜਾਣਾ ਹਣ ਆਪਣੀ ਗੱਡੀ ਹਾਲ ਚੱਲ ਵੀਰ ਆਵੇ ਥੱਲੇ ਪਈ ਗੱਡੀ ਦੇ ਆਵੇ ਇੱਧਰ ਇੱਧਰ ਉਹ ਵੀਰੇ ਇੱਧਰ ਵੀਰਾ ਇੱਧਰ ਲੋਕਾਂ ਦੀਆਂ ਗੱਡੀਆਂ ਥੱਲੇ ਪੜੀ ਭਰਾਵਾ ਚੋਰ ਪੈ ਗਏ ਆ ਜੀ ਆ ਜਿੰਨਾਂ ਦੀ ਗੱਡੀ ਆ इधर दी आ बोतल का चेता किन आया जिदा ज्यादा दिमाग सी संधु साहब का बस सही नहीं बैठे रहे बोतल मैं अपने पुत्र की सिफत की कढ़न गया अंदर दंद कढ़ी जांदे बंद करो फोन।